ਕੈਪਟਨ ਦੇ ਨਵੇਂ ਨਿਯੁਕਤ ਕੀਤੇ ਸਲਾਹਕਾਰ ਦਲ ਬਦਲੂ ਨੇ। ਇਹ ਬੋਲ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ, ਜਿਨ੍ਹਾਂ ਨੇ ਕੈਪਟਨ ਵੱਲੋਂ ਨਿਯੁਕਤ ਕੀਤੇ ਸਲਾਹਕਾਰ 'ਤੇ ਸ਼ਬਦੀ ਹਮਲੇ ਕਰਦੇ ਹੋਏ ਖੂਬ ਮਜ਼ਾਕ ਉਡਾਇਆ। ਅਤੇ ਨਾਲ ਹੀ ਸੁਖਬੀਰ ਬਾਦਲ ਨੇ ਕਿਹਾ ਕਿ ਕੈਪਟਨ ਵੀ ਆਪਣੇ ਸਲਾਹਕਾਰਾਂ ਕੋਲੋਂ ਦਲ ਬਦਲਣਾ ਸਿੱਖੂ। ਕਰਤਾਰਪੁਰ ਕੋਰੀਡੋਰ 'ਤੇ ਬੋਲਦਿਆਂ ਸੁਖਬੀਰ ਬਾਦਲ ਨੇ ਕਿਹਾ ਕਿ ਪਾਕਿਸਤਾਨ ਵੱਲੋਂ ਧਰਮ ਦੇ ਨਾਮ 'ਤੇ ਪੈਸਾ ਇਕੱਠਾ ਕਰਨਾ ਇੱਕ ਮੰਦਭਾਗੀ ਗੱਲ ਹੈ। ਉਹਨਾਂ ਕੋਲ ਦੇਤੀਆਂ ਜਿਪਸੀਆਂ, ਉਹਨਾਂ ਨੂੰ ਮਿਲ ਗਈਆਂ, ਪੀਏ ਉਹਨਾਂ ਨੂੰ ਮਿਲ ਗਏ, ਅਤੇ ਕੀ ਸਹੂਲਤਾਂ ਨਹੀਂ ਲੈਣਗੇ ਹੁਣ ਉਹ ਜਿਹੜੇ ਜਿੰਨੇ ਐਡਵਾਈਜ਼ਰ ਬਣਾਏ ਸਾਰੇ ਦਲ ਬਦਲੂ ਹੈ। ਇਹਦਾ ਮਤਲਬ ਕੈਪਟਨ ਨੂੰ ਸਿਖਾਉਣਗੇ ਕਿ ਦਲ ਕਿਵੇਂ ਬਦਲਣਾ ਹੈ। ਬਹੁਤ ਮਾੜੀ ਗੱਲ ਹੈ। ਮੈਂ ਤਾਂ ਕਹਿਣਾ ਚਾਹੁੰਦਾ ਪਾਕਿਸਤਾਨ ਆ ਜਿਹੜੇ ਧਾਰਮਿਕ ਸਥਾਨ ਤੇ ਪੈਸੇ ਕਮਾਉਣ ਤੇ ਲੱਗ ਗਿਆ, ਹੋਰ ਵੀ ਗੱਲ ਕਰੀ ਗਲਤ ਹੋਇਆ ਕਿਉਂਕਿ ਹਰ ਮੁਲਾਜ਼ਮ ਦੀ ਰਿਸਪੈਕਟ ਹੋਣੀ, ਉਹਨਾਂ ਚੋਂ ਤੁਰ ਜਾਣਾ ਫਿਰ ਕੀ ਫਾਇਦਾ। ਪਰ ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ ਹੈ, ਫੋਟੋਆਂ ਅਸੀਂ ਵੀ ਕਰਾਣੀਆਂ, ਕੋਈ ਮੁੱਖ ਮੰਤਰੀ ਕਿਸੇ ਨੂੰ ਮਿਲਦਾ ਨਹੀਂ, ਕਰਦਾ ਨਹੀਂ, ਕਮਾਉਂਦਾ ਨਹੀਂ, ਸਰਕਾਰ ਦੀ ਸਰ ਲੋਕੀ ਦੁਖੀ ਹੈ, ਲੋਕੀ ਆਪਣੀ ਫਰਸਟ੍ਰੇਸ਼ਨ ਕਰ ਰਹੇ। ਦਰਅਸਲ ਇਸ ਦੌਰਾਨ ਸੁਖਬੀਰ ਬਾਦਲ ਜਲਾਲਾਬਾਦ ਦੇ ਦੌਰੇ ਤੇ ਸਨ, ਜਿੱਥੇ ਉਹਨਾਂ ਨੇ ਲੋਕਾਂ ਨਾਲ ਰਾਬਤਾ ਕਾਇਮ ਕੀਤਾ ਅਤੇ ਜ਼ਿਮਨੀ ਚੋਣਾਂ ਲਈ ਲੋਕਾਂ ਨੂੰ ਤਿਆਰ ਰਹਿਣ ਦੀ ਅਪੀਲ ਕੀਤੀ। ਜਲਾਲਾਬਾਦ ਤੋਂ ਮੋਟੀ ਚੁੱਗ ਦੀ ਰਿਪੋਰਟ, ਰੋਜ਼ਾਨਾ ਟਾਈਮਸ।